दोस्तों मैं अमरजोत सिंह बोल रहा हूँ इस वक्त फ्रॉम इंडिया। ते मेरे नाल जुड़ चुके हैं नाम अपना अरमानदीप जी। अरमानदीप सिंह। ते कल परसों मेरे ख्याल है कुछ वारदात हुई है, जिहड़े लोगों को पता है कि 40 या 50 मुंडे जिहड़े वापस आ गए एयरपोर्ट तो, जिन्हां कोल वीज़ा भी सी ते एयरपोर्ट तो उन्होंने मोड़ता, ते कईआं नूं कहा कि भी इनवैलिड वीज़ा है, कईआं नूं कहा कि भी तुहाडे वीज़ा एक्टिव नहीं है, जिहड़े तरह तरह के शब्द यूज किए हैं एक्टिव इनवैलिड, वी डोंट नो व्हाट द रियल स्टोरी इज। सो अरमान तुसीं भी दसो कि तुहानूं की पता है कि तुहाडा की सवाल है मेरे तो। सर मैं सुबह उठ्या, मेरे एक्चुअली फ्रेंड ने जाना सीगा, मेरा भी वीज़ा है, मैं नेक्स्ट मंथ ट्रैवल करना वा। तो उन्होंने मैनू फोन लाया, मैं कहा तुम तो प्लेन होने चाहिए थे, थोड़ी फ्लाइट सी रात में, तुम गए कहाँ तो नहीं। वो कहें भी इदा करके, उन्होंने कहें भी थोड़ा जो वीज़ा वा डॉकूमेंट इज काउंटर फॉयल, या डॉकूमेंट इज इनवैलिड, वो शो हो रहा वा साढ़े जो पोर्टल आ, जे अपने बोर्डिंग पास देंदे होंगे आ। तो कहें रीज़न ये आ भी थोड़ा जो मैडिकल आ वो एक्सपायर हो गया वा, ते तां करके असीं तुहानूं बोर्डिंग करन दे नहीं सकदे गे। ते उन्होंने कुछ नहीं दस्सिया वी तुहानूं करना की चाहीदा होणा या कुछ, उन्होंने बस इह रीज़न दित्ता वी तुहाडा वीज़ा इनवैलिड शो हो रहा वा साडे पोर्टल ते, क्योंकि तुसीं मैडिकल नहीं, तुहाडा मैडिकल एक्सपायर हो चुका वा। ते मेरे फ्रेंड ने मैनूं कॉल की भी तुसीं आपदा भी GCQ पोर्टल देखो। जदों मैं आपदा GCQ पोर्टल देखा, मेरे भी उत्थे उही शो हो रहा सीगा वी काउंटर फॉयल, योर डॉक्यूमेंट इज इनवैलिड। मैं तुहानूं इत्थे रोक दिया कि ये जिहड़ा तुसीं अपने GCQ विच मैसेज देखा कि इनवैलिड या इनएक्टिव, ये कदों तुसीं लास्ट देखे थे जिस वक्त एक्टिव थी, ये मतलब रातों रात इनएक्टिव हो गया या किस तरह कुछ टाइम पर जो पहला? मेरा मेडिकल आ वो फेबररी दा एक्सपायर होया वे, मेरा मेरे वीजे आउण तो कुछ दिन बाद मेरा मेडिकल एक्सपायर हो गया सीगा। स्टूडेंट्स ट्रैवल कर रहे सीगे, एक्सपायर मेडिकल दे नाल कोई दिक्कत नहीं आ रही सी, पर 15 अप्रैल तो ये मतलब भी सारिया दा जिन्हां दे भी मेडिकल एक्सपायर सीगे उन्हां दा वीजा दा स्टेटस इन्हां ने इनएक्टिव करता, मीनस उत्ते एरर आउण लग गया। हुण एरर नहीं आपां कह सकदे, काइंड ऑफ एक नोटिफिकेशन आ रही है GCQ ते भी, योर डॉक्यूमेंट इज इनवैलिड, कोई रीजन नहीं आ रहा उत्ते दिता आ रहा भी थोड़ा मेडिकल करके डॉक्यूमेंट थोड़ा इनवैलिड या किसी होर रीजन करके। सो इट इज़ वेरी लाइकली पॉसिबल, 9 out of 10 चांसेस हैं कि भी बिकॉज ऑफ मेडिकल, क्योंकि 12 महीने बाद मेडिकल तो ऑलरेडी एक्सपायर कर जाते हैं, हो सकता है कि उन्होंने सिस्टम विच उस डेट को रिकनाइज करके ऑटोमेटिकली वो इनएक्टिव कर रहे हैं। सो दिस इज़ वन पॉसिबिलिटी ये हो वन सकती है। पॉसिबिलिटी। हाँ जी हाँ जी अच्छा, तुहाडे स्टूडेंट वीज़ा लगे कदों सी, कि तरीक नूं स्टैंप होया? सर, मेरा होया वा फेबररी नूं, 9th of February नूं मेरा अप्रूव हो गया स्टैंप, 10-15 दिन बाद जिवें स्टैंपिंग हो गई सारा कुछ हो गया डन। अच्छा, किहड़े कॉलेज जा रहे हो? यूनिवर्सिटी ऑफ विनीपेग, अच्छा, कोर्स का नाम? बैचलर ऑफ न्यूरो साइंस। ऑफ न्यूरो साइंस, जी सर। ये तो बहुत हाईली डेवलप्ड, कोई बहुत तगड़ा तो इसी बड़ा पढ़े लिखे। की पढ़ाई की थी? न्यूरो साइंस कितना आगे? मैं तो पहली बार सुन रहा कोई न्यूरो साइंस करने जा रहे हैं। न्यूरो साइंस सर बेसिकली अबाउट नर्वस सिस्टम एंड ब्रेन, जस्ट एक स्टार्टिंग हो आपा जिवें आपा बैचलर ऑफ साइंस आ, इहदे विच आपां नूं एक स्टार्टिंग मिल जांदी है गा, जे आपां परस्यू करना आपां लैब विच ही परस्यू कर सकदे हां, जे सर्जरी विच जाना उत्थे भी जा सकदे हां, जस्ट एक बेसिक स्टार्टिंग है यूनिवर्सिटी ऑफ विनीपेग तों। ਨਹੀਂ, ਕੋਰਸ ਤੇ ਤੁਹਾਡਾ ਬਹੁਤ ਵਧੀਆ ਹੈ, ਬਹੁਤ ਤੁਸੀਂ ਸ਼ਲਾਘਾਯੋਗ ਜਿਹੜੇ ਕਿ ਤੁਸੀਂ ਕੋਰਸ ਲਿਆ, ਕਿ ਇਹ ਕਰੀਅਰ ਪੁਆਇੰਟ ਆਫ ਵਿਊ ਐਂਡ ਵੀਜ਼ਾ ਪੁਆਇੰਟ ਆਫ ਵਿਊ ਔਰ ਹਰ ਇੱਕ ਪੁਆਇੰਟ ਆਫ ਵਿਊ, ਦਿਸ ਇਜ਼ ਅ ਵੈਰੀ ਸੋਲਿਡ ਸੋਲਿਡ ਕੋਰਸ ਤੁਸੀਂ ਚੋਣ ਕਰ ਲਈ ਹੈ, ਤੇ ਅੱਗੇ ਤੁਹਾਡਾ ਪੂਰਾ ਫਿਊਚਰ ਵੀ ਵਧੀਆ ਹੈ। ਹਾਂ ਸੋ ਜੀ ਸਰ। ਆਮ ਗਲੈਡ ਆਮ ਪ੍ਰੀਟੀ ਵੈਰੀ ਗਲੈਡ ਐਕਚੁਅਲੀ ਕਿ ਯੂ ਯੂ ਗੋਇੰਗ ਟੂ ਨਿਊਰੋ ਸਾਇੰਸ। ਜੀ ਸਰ, ਸੋ ਥੈਂਕ ਯੂ। मेडिकल अगर जो एक्सपायर कर गया तो उन्होंने कोई तुम्हें मैसेज भी नहीं आया कि मेडिकल एक्सपायर कर गया, तुम अपना कुछ कर लो? ਉਹੀ ਜੇ ਮੰਨ ਲਓ ਐਮਬੈਸੀ ਸਾਨੂੰ ਅਫੀਸ਼ੀਅਲ ਇੱਕ ਨੋਟੀਫਿਕੇਸ਼ਨ ਦਿੰਦੀ ਹੈ GCQ ਤੇ ਵੀ ਤੁਸੀਂ ਤੁਹਾਡਾ ਮੈਡੀਕਲ ਐਕਸਪਾਇਰ ਆ, ਤੁਸੀਂ ਅਪਲੋਡ ਕਰ ਦਿਓ GCQ ਤੇ ਮੈਡੀਕਲ, ਡੈਟਸ ਇਟ, ਹਰ ਸਟੂਡੈਂਟ ਕਰ ਦੂਗਾ, ਕਿਸੇ ਨੂੰ ਕੋਈ ਦਿੱਕਤ ਨਹੀਂ ਆਊਗੀ। ਈਵਨ ਕਿ ਮੈਂ ਆਪਦਾ ਮੈਡੀਕਲ 3 April ਨੂੰ ਕਰਾ ਵੀ ਲਿਆ ਵਾ, ਠੀਕ ਹੈ, ਮੈਂ ਅਪਲੋਡ ਨਹੀਂ ਕੀਤਾ ਸੀ ਕਿਉਂਕਿ ਅਪਲੋਡ ਦਾ ਆਪਸ਼ਨ ਨਹੀਂ ਆਉਂਦਾ GCQ ਤੇ ਅੰਟਿਲ ਐਂਡ ਅਨਲੈਸ ਆਪਾਂ ਨੂੰ ਐਮਬੈਸੀ ਰਿਕੁਐਸਟ ਕਰਦੀ ਆ। ਜੀ ਪਰ ਫਿਰ ਵੀ ਮੇਰੇ 15 April ਨੂੰ ਮੇਰੀ ਜਿਹੜੀ ਹੈ ਨੋਟੀਫਿਕੇਸ਼ਨ ਆ ਗਿਆ ਮੇਰੇ GCQ ਤੇ ਵੀ ਤੁਹਾਡਾ ਜੋ ਹੈ ਡਾਕੂਮੈਂਟ ਇਸ ਇਨਵੈਲਿਡ, ਟ੍ਰੈਵਲ ਡਾਕੂਮੈਂਟ ਇਸ ਇਨਵੈਲਿਡ। ਤੇ ਉਦੋਂ ਕੁਝ ਘੰਟੇ ਬਾਅਦ ਸ਼ਾਇਦ ਆਪਾਂ ਸਾਰਿਆਂ ਨੇ ਪੜ੍ਹੇ ਹੋਣਾ, ਟਵਿੱਟਰ ਤੇ ਟਵੀਟ ਵੀ ਕੀਤੀ ਉਹਨਾਂ ਨੇ ਵੀ ਇਨਵੈਲਿਡ ਦਾ ਡਾਕੂਮੈਂਟ, ਵੀ ਵੈਲਿਡ ਵੀਜ਼ਾ ਇਸ ਨਾਟ ਵੈਲਿਡ ਫਾਰ ਟ੍ਰੈਵਲ, ਜਿਨ੍ਹਾਂ ਦਾ ਮੈਡੀਕਲ ਐਕਸਪਾਇਰਡ ਹੋ ਚੁੱਕਾ ਵਾ। ਤੇ ਹੁਣ ਮੇਰਾ ਕੁਐਸਚਨ ਇਹ ਆ ਵੀ ਹੁਣ ਇਸ ਸਿਚੁਏਸ਼ਨ ਵਿੱਚ ਅਸੀਂ ਕੀ ਕਰ ਸਕਦੇ ਹਾਂ ਵੀ ਵੀਜ਼ਾ ਦੁਬਾਰ ਤੋਂ ਵੈਲਿਡ ਕਰਨ ਲਈ, ਕਿਉਂਕਿ ਸਾਰਾ ਫੀਸ ਵਗੈਰਾ ਵੀ ਭਰੀ ਹੋਈ ਆ, ਟਰਮ ਵੀ ਸ਼ੁਰੂ ਹੋ ਰਹੀ ਆ, ਹੋਰ 10-15 ਦਿਨਾਂ ਬਾਅਦ ਸਾਡੀਆਂ ਕਲਾਸਿਸ ਵੀ ਸ਼ੁਰੂ ਆ, ਤੇ
ਮੈਨੂੰ ਹੁਣ ਕੋਈ ਵਿੱਚ ਰਾਹ ਨਹੀਂ ਦਿਸ ਰਿਹਾ ਵੀ ਕੀ ਕਰ ਸਕਦਾ ਬੱਚੇ, ਕਿਉਂਕਿ ਮੈਂ ਮੈਡੀਕਲ 3 ਤਰੀਕ ਨੂੰ ਕਰਾ ਚੁੱਕਾ 3 ਅਪ੍ਰੈਲ ਨੂੰ ਆਪਦਾ, ਤੇ ਕੱਲ ਮੈਂ ਵੈਬ ਫਾਰਮ ਪਾਇਆ ਉਹਨਾਂ ਨੂੰ ਜਿਹੜਾ ਦਿੱਲੀ ਇਮੀਗ੍ਰੇਸ਼ਨ ਵਾਲਿਆਂ ਦਾ ਇੱਕ ਵੈਬ ਫਾਰਮ ਆ, ਉਹਦੇ ਵਿੱਚ ਮੈਂ ਆਪਦਾ ਮੈਡੀਕਲ ਅਪਲੋਡ ਕੀਤਾ ਵੈਬ ਫਾਰਮ ਪਾ ਕੇ, ਤੇ ਉਦੋਂ ਬਾਅਦ ਚੋਂ ਇੱਕ ਦਿੱਲੀ ਇਮੀਗ੍ਰੇਸ਼ਨ ਨੂੰ ਮੈਂ ਮੇਲ ਵੀ ਲਿਖੀ ਵੀ ਮੈਂ 3 ਤਰੀਕ ਨੂੰ ਆਲਰੇਡੀ ਆਪਦਾ ਮੈਡੀਕਲ ਕਰਾ ਚੁੱਕਾ ਵਾਂ, ਮੇਰਾ ਫੇਰ ਵੀ ਅਪਡੇਟ ਨਹੀਂ ਹੋਇਆ, ਤਾਂ ਕਰਕੇ ਪਲੀਜ਼ ਮੈਂ ਤੁਹਾਨੂੰ ਥੱਲੇ ਆਪਦਾ ਮੈਡੀਕਲ ਅਟੈਚ ਕਰਕੇ ਭੇਜ ਰਿਹਾ ਵਾਂ, ਪਲੀਜ਼ ਇਹਨੂੰ ਅਪਡੇਟ ਕਰੋ ਮੇਰੀ GC ਕੀ ਅਤੇ ਕਾਇੰਡਲੀ ਵੀ, ਤਾਂ ਕਿ ਮੈਂ ਟਰੈਵਲ ਕਰ ਸਕਾਂ, ਅਤੇ ਹੁਣ ਮੈਨੂੰ ਮੈਂ ਅਨਸਰਟਨ ਆ ਵੀ ਰਿਸਪੋਂਸ ਕੀ ਆਊਗਾ ਮੇਲ ਨੂੰ, ਦੇਖਣਗੇ ਵੀ ਕਿ ਨਹੀਂ ਮੈਨੂੰ ਪੂਰੀ ਉਹਨਾਂ ਨੂੰ ਟਾਈਮ ਨਹੀਂ ਹੁੰਦਾ ਮੇਰੇ ਖਿਆਲ, ਤੁਹਾਨੂੰ ਆਮ ਹੀ ਲੋਕਾਂ ਦਾ ਐਕਸਪੀਰੀਅੰਸ ਹੈ ਕਿ IRCC ਵੈਬ ਫਾਰਮ ਕਰਦੇ ਹੋ ਅਤੇ ਸ਼ਾਇਦ ਮੇਰੇ ਖਿਆਲ ਮਹੀਨੇ ਬਾਅਦ ਕੋਈ ਦੇਖਦਾ ਵੀ ਹੈ, ਕੋਈ ਜਵਾਬ ਦਿੰਦਾ, ਪਤਾ ਵੀ ਨਹੀਂ ਕਿ ਬੇਸ ਗੋਇੰਗ ਇਨ ਟੂ ਬਲੈਕ ਹੋਲ ਕਿ ਕੌਣ ਨੂੰ ਦੇਖਦਾ ਕਰੀਏ ਨਹੀਂ ਪਤਾ, ਪਰ ਤੁਸੀਂ ਜੋ ਕਰਨਾ ਸੀ ਕਰ ਲਿਆ, IRCC ਵੈਬ ਫਾਰਮ ਵੀ ਚਲਾ ਗਿਆ, ਈਮੇਲ ਵੀ ਕਰ ਜੇ ਰੈਗੂਲਰ ਈਮੇਲ ਹੈ ਦਿੱਲੀ ਇਮੀਗ੍ਰੇਸ਼ਨ, ਰੈਗੂਲਰ ਈਮੇਲ ਵੀ ਚਲੀ ਗਈ, ਕੋਈ ਜਵਾਬ ਨਹੀਂ ਆਇਆ, ਕਿੰਨੇ ਦਿਨ ਹੋ ਗਏ ਸਰ? ਮੇਲ ਮੈਂ ਕੱਲ ਹੀ ਕੀਤੀ ਹੈ ਮੇਲ ਤੇ ਵੈਬ ਫਾਰਮ, ਪਰ ਜਿਹੜਾ ਮੇਰਾ ਮੈਡੀਕਲ ਆ ਮੈਡੀਕਲ ਕਰਾਏ ਨੂੰ ਮੈਨੂੰ 15 ਤੋਂ 16 17 ਦਿਨ ਹੋ ਗਏ। ਅੱਛਾ ਅੱਛਾ ਅੱਛਾ। ਸੋ ਇੱਕ ਕੰਮ ਹੋਰ ਕਰ ਲਓ ਮੇਰੇ ਖਿਆਲ, ਜਸਟ ਟੂ ਗੈਟ ਅਟੈਂਸ਼ਨ, ਇੱਕ ਕੰਮ ਹੋਰ ਕਰ ਲਓ ਕਿ ਇੱਕ ਸਾਦੇ ਕਾਗਜ਼ 'ਤੇ ਨਾ, ਸਾਦਾ ਕਾਗਜ਼ ਯੂ ਨੋ ਦੈਟ ਲਾਈਕ ਅ ਰੈਗੂਲਰ ਲੈਟਰ, ਉਹ ਕਰਕੇ ਤੁਸੀਂ ਇੱਕ ਉਹਨਾਂ ਨੂੰ ਕੋਰੀਅਰ ਕਰ ਦਿਓ ਮੇਰੇ ਖਿਆਲ ਅੱਜ ਦਿੱਲੀ ਹਾਈ ਕਮਿਸ਼ਨ ਨੂੰ, ਕਿਉਂਕਿ ਉਹ ਈਮੇਲ ਭਾਵੇਂ ਕੋਈ ਪੜ੍ਹੇ ਨਾ ਪੜ੍ਹੇ, ਲੇਕਿਨ ਇੱਕ ਸਾਦਾ ਜਿਹੜਾ ਓਲਡ ਫੈਸ਼ਨ ਕਾਗਜ਼ ਆਉਂਦਾ ਨਾ, ਉਹ ਜ਼ਰੂਰ ਕੋਈ ਨਾ ਕੋਈ ਪੜ੍ਹੇਗਾ। ਸੋ ਦਿਸ ਇਜ਼ ਮਾਈ ਸੀਕਰੇਟ ਟ੍ਰਿਕ ਕਿ ਅਗਰ ਮੈਂ ਚਾਹੁੰਦਾ ਕਿ ਵੀ ਕੋਈ ਪੜ੍ਹੇ ਅਤੇ ਈਮੇਲ ਭਾਵੇਂ ਕੋਈ ਪੜ੍ਹੇ ਨਾ ਪੜ੍ਹੇ, ਸਾਦਾ ਕਾਗਜ਼ ਜਾਏਗਾ ਅਤੇ ਉਹ ਕੋਈ ਨਾ ਕੋਈ ਸਾਈਨ ਕਰੇਗਾ, ਕੋਰੀਅਰ ਲੈਟਰ ਆਇਆ ਅਤੇ ਕੋਈ ਨਾ ਕੋਈ ਦੇਖੇਗਾ ਵੀ ਆਮ ਹੀ ਲੈਟਰ ਆਇਆ, ਦੇਖੋ ਕੀ ਲਿਖਿਆ, ਵੀ ਕਿਸੇ ਨੇ ਲਿਖਿਆ ਕੋਈ ਜ਼ਰੂਰ ਜਾਏਗਾ, ਅਤੇ ਉੱਪਰ ਆਪਣਾ ਆਪਣਾ ਫਾਈਲ ਨੰਬਰ ਐਸ ਨੰਬਰ ਅਤੇ ਇੱਕ ਵਾਰ ਉਹ ਫੋਟੋਕਾਪੀ ਕਰਕੇ ਆਪਣਾ ਕੋਰੀਅਰ ਕਰ ਦਿਓ ਅਤੇ ਐਂਡ ਦੈਨ ਹੋਪ ਫੋਰ ਦਾ ਬੈਸਟ, ਦੈਟਸ ਆਲ ਵੀ ਕੈਨ ਡੂ। ਮੈਡੀਕਲ ਵੀ ਮੈਂ ਫੋਟੋਕਾਪੀ ਕਰਕੇ ਕੋਰੀਅਰ ਕਰਦਾ, ਮੈਡੀਕਲ ਫੋਟੋਕਾਪੀ ਅਤੇ ਆਪਣਾ ਜਿਹੜਾ ਕਾਊਂਟਰ ਫਾਈਲ ਹੈ ਜਿਹੜਾ ਉਹ ਪ੍ਰਿੰਟ ਕਰਕੇ ਵੀ ਮੇਰੇ ਆ ਰਿਹਾ ਵਾ, ਕਾਊਂਟਰ ਫਾਈਲ ਅਤੇ ਮੈਡੀਕਲ ਜਿਹੜਾ ਨਵਾਂ ਮੈਡੀਕਲ ਕੀਤਾ ਉਹ ਪ੍ਰਿੰਟ ਕਰਕੇ ਉਹਨਾਂ ਨੂੰ ਲਿਖ ਦਿਓ ਕਿ ਮਾਈ ਫਲਾਈਟ ਇਜ਼ ਲੀਵਿੰਗ, ਦੋ ਲਾਈਨ ਆ ਜਸਟ ਨਾਟ ਬਿਗ, ਟੂ ਲਾਈਨਸ ਓਨਲੀ, ਕਿ ਮਾਈ ਫਲਾਈਟ ਇਜ਼ ਲੀਵਿੰਗ ਦਿਸ, ਐਂਡ ਜਿੱਥੇ ਅਨਵੈਲਿਡ ਵੈਲਿਡ ਲਿਖਿਆ ਉਹਦਾ ਗੋਲਾ ਮਾਰ ਦੇਣਾ, ਇਸ ਤਰ੍ਹਾਂ ਗੋਲ ਕਰਕੇ ਬਾਈ ਦੱਸੋ ਵੀ ਕੀ ਕਰਨਾ ਤੁਸੀਂ। ਅੱਛਾ ਏਅਰਲਾਈਨ ਕਿਹੜੀ ਤੁਹਾਡੀ ਸਰ? ਏਅਰ ਕੈਨੇਡਾ। ਅੱਛਾ, ਏਅਰ ਕੈਨੇਡਾ ਦੇ ਦੂਰ ਰਿਜ਼ਰਵੇਸ਼ਨ ਜਦ ਤੁਸੀਂ ਕਾਲ ਕਰਦੇ ਹੋ ਤੇ ਉਹ ਉਹਨਾਂ ਦੇ ਸਿਸਟਮ ਵਿੱਚ ਕੁਝ ਸ਼ੋ ਕਰਦਾ, ਉਹ ਉਹਨਾਂ ਨੂੰ ਪੁੱਛੋ ਕੀ ਕਹਿ ਰਹੇ ਹੋ ਸਰ? ਏਅਰ ਮੇਰੀ ਤਾਂ ਹਜੇ ਮਈ ਵਿੱਚ, ਤਾਂ ਕਰਕੇ ਹਜੇ ਮੈਨੂੰ ਕੋਈ ਵੀ ਨੋਟੀਫਿਕੇਸ਼ਨ ਉਹਨਾਂ ਨੇ ਜਾਰੀ ਨਹੀਂ ਕੀਤਾ ਹੈਗਾ। ਅੱਛਾ ਅੱਛਾ ਅੱਛਾ, ਤਾਂ ਕਰਕੇ ਉਹ ਜਸਟ ਉਦੋਂ ਸਟ੍ਰਿਕਟ ਤੇ ਉਹਨਾਂ ਨੇ ਕਹਿਤਾ, ਕਿਉਂਕਿ ਪਹਿਲਾਂ ਸਟੂਡੈਂਟ ਐਕਸਪਾਇਰ ਮੈਡੀਕਲ ਨਾਲ ਜਾ ਰਹੇ ਸੀਗੇ, ਉਹਨਾਂ ਨੂੰ ਸਟੱਡੀ ਪਰਮਿਟ 6 ਮਹੀਨੇ ਦਾ ਮਿਲ ਰਿਹਾ ਸੀਗਾ ਤੇ ਸਿਰ ਨੰਬਰ 'ਚ ਕੋਈ ਪ੍ਰੋਬਲਮ ਆ ਰਹੀ ਸੀ, ਪਰ ਬੋਰਡਿੰਗ ਵਿੱਚ ਕੋਈ ਪ੍ਰੋਬਲਮ ਨਹੀਂ ਆ ਰਹੀ ਸੀ। ਇਹਨਾਂ ਨੇ ਹੁਣ ਕੀ ਕੀਤਾ, ਇਹਨਾਂ ਨੇ ਸਾਰਿਆਂ ਦੇ ਵੀਜ਼ਾ ਇਨਐਕਟਿਵ ਕਰਤੇ, ਤੇ ਹੁਣ ਇੱਕ ਤਾਂ ਹੋਵੇ ਵੀ ਸੋਲਿਊਸ਼ਨ ਵੀ ਦਿੱਤਾ ਹੋਵੇ ਇਹਨਾਂ ਨੇ ਵੀ ਅਸੀਂ ਤੁਹਾਨੂੰ ਇੱਕ ਪੋਰਟਲ ਦੇ ਰਹੇ ਹਾਂ ਜਿਨ੍ਹਾਂ ਨੇ ਮੈਡੀਕਲ ਐਕਸਪਾਇਰ ਆ, ਤੁਸੀਂ ਉਹ ਕਰੋ ਅਪਲੋਡ ਕਰੋ ਤੇ ਤੁਹਾਡਾ ਅਸੀਂ ਵੀਜ਼ਾ ਐਕਟਿਵ ਕਰ ਦਾਂਗੇ। ਹੁਣ ਵੀਜ਼ਾ ਐਕਟਿਵ ਮੈਨੂੰ ਨਹੀਂ ਪਤਾ ਕਿਵੇਂ ਹੋਊਗਾ, ਕੋਈ ਮੈਨੂੰ ਜਾਣਕਾਰੀ ਨਹੀਂ ਇਸ ਚੀਜ਼ ਬਾਰੇ। ਜੋ ਤੁਸੀਂ ਕਰ ਰਹੇ ਹੋ ਠੀਕ ਹੈ, ਬਹੁਤ ਵਧੀਆ ਕਰ ਰਹੇ ਹੋ, ਸਾਰੇ ਸਟੈਪ ਤੁਸੀਂ ਲੈ ਰਹੇ ਹੋ, ਪਰ ਇਹ ਜਿਹੜੇ ਏਅਰਪੋਰਟ ਤੋਂ ਆਫਲੋਡ ਕਰਦੇ ਆ, ਏਅਰਪੋਰਟ ਤੋਂ ਜਾ ਕੇ ਫਿਰ ਉਹ ਜਿਹੜੇ ਉਹਨਾਂ ਦੇ ਕਾਊਂਟਰ ਸਟਾਫ ਤੇ ਜਿੱਥੇ ਬੋਰਡਿੰਗ ਪਾਸ ਇਸ਼ੂ ਕਰਦੇ ਆ, ਅਗਰ ਉਹ ਇਸ਼ੂ ਨਹੀਂ ਕਰਨਾ ਹੈ, ਡੈਫੀਨੇਟਲੀ ਦੋਸ ਪੀਪਲ ਆ ਏਅਰਲਾਈਨ ਸਟਾਫ, ਏਅਰ ਕੈਨੇਡਾ ਜਾਂ ਕੋਈ ਵੀ ਏਅਰਲਾਈਨ ਏਅਰ ਇੰਡੀਆ, ਉਹਨਾਂ ਦਾ ਇੱਕ ਹੁੰਦਾ ਹੈ ਕਿ ਅਗਰ ਜੇ ਵੀਜ਼ਾ ਵੈਲਿਡ ਨਹੀਂ ਹੈ ਤੇ ਉਹ ਤੁਹਾਨੂੰ ਬੋਰਡਿੰਗ ਪਾਸ ਨਹੀਂ ਦੇ ਸਕਦੇ। ਸੋ ਨਹੀਂ ਦੇ ਸਕਦੇ, ਹਾਂਜੀ, ਮੈਂ ਮਤਲਬ ਕਿ ਆਈ ਵਿਲ ਬੀ ਵੈਰੀ ਸ਼ੌਕਡ ਕਿ ਅਗਰ ਇਸਦਾ ਨਹੀਂ ਹੈ, ਏਅਰਲਾਈਨਾਂ ਨੂੰ ਪਤਾ ਹੁੰਦਾ ਹੈ ਕਿ ਵੀ ਇਹਨਾਂ ਦਾ ਵੀਜ਼ਾ ਵੈਲਿਡ ਹੈ ਕਿ ਨਹੀਂ ਇਨ ਐਡਵਾਂਸ, ਇੱਦਾਂ ਨਹੀਂ ਕਿ ਅੱਜ ਮੇਰੀ ਫਲਾਈਟ ਹੈ ਜੇ ਅੱਜ ਮੈਂ ਜਾ ਕੇ ਏਅਰਪੋਰਟ ਤੋਂ ਜਾ ਕੇ ਪਤਾ ਕਰਾਂਗੇ ਵੀ ਹਾਂ ਵੀ ਦੱਸ ਦਿਓ ਕਿ ਵੀ ਠੀਕ ਹੈ ਨਹੀਂ ਹੈ, ਜੇ ਅਗਰ ਵੀਜ਼ਾ ਇਨਐਕਟਿਵ ਹੈ, ਇਨਵੈਲਿਡ ਹੈ, ਵਟ ਐਵਰ, ਸੋ ਏਅਰਲਾਈਨ ਪੀਪਲ ਵਿਲ ਨੋ ਮੈਨੀ ਡੇਜ਼ ਇਨ ਐਡਵਾਂਸ, ਮੇ ਬੀ ਰਾਈਟ ਨਾਓ ਤੁਸੀਂ ਅੱਜ ਉਹਨਾਂ ਦੇ ਟੋਲ ਫਰੀ ਨੰਬਰ 'ਤੇ ਕਾਲ ਕਰਕੇ ਪਤਾ ਕਰ ਲਓ ਕਿ ਵੀ ਮੇਰਾ ਕੀ ਸਟੈਟਸ ਸ਼ੋ ਕਰ ਰਿਹਾ, ਆਈ ਬੈਟਰ ਯੂ ਨੋ ਕਿ ਵੀ ਐਮ ਆਈ ਗੁੱਡ ਟੂ ਗੋ ਨਾ। ਸੋ ਇਹ ਜ਼ਰੂਰ ਪਹਿਲਾਂ ਪਤਾ ਕਰ ਲਓ ਅਤੇ ਉੱਥੋਂ ਵੀ ਤੁਹਾਨੂੰ ਕਨਫਰਮ ਹੋ ਜਾਏਗਾ ਕਿ ਵੀ ਠੀਕ ਹੈ, ਵੀ ਮੈਨੂੰ ਏਅਰਪੋਰਟ ਜਾਣ ਦੀ ਲੋੜ ਨਹੀਂ ਹੈ। ਬਾਕੀ ਕੋਰੀਅਰ ਲੈਟਰ ਜਿਹੜਾ ਤੁਹਾਨੂੰ ਮੈਂ ਦੱਸਿਆ, ਦਿਸ ਇਜ਼ ਅ ਗੁੱਡ ਟ੍ਰਿਕ, ਕੋਰੀਅਰ ਲੈਟਰ ਅੱਗੇ ਜਿਵੇਂ ਤੁਹਾਨੂੰ ਵਾਹਵਾ ਐਕਸਪੀਰੀਅੰਸ ਆ, ਤੁਸੀਂ ਕੰਮ ਕਰਦੇ ਆ ਰਹੇ ਹੋ ਨਾ, ਅੱਗੇ ਕਿਤੇ ਹੋਇਆ ਵਾ ਵੀ ਡਾਕੂਮੈਂਟ ਇਸ ਇਨਵੈਲਿਡ ਆ ਜਾਂਦਾ ਵਾ ਕਿਸੇ ਦੇ GC ਕੀ ਤੇ ਕੋਈ ਇੰਡੀਆ ਟ੍ਰੈਵਲ? ਮੈਂ ਵੀ ਪਹਿਲੀ ਵਾਰ ਸੁਣਿਆ, ਇਹ ਕੋਰੋਨਾ ਵਾਇਰਸ ਕਰਕੇ ਨਵੇਂ ਤਜਰਬੇ ਆ ਰਹੇ ਹਨ ਲੋਕਾਂ ਦੇ, ਇਹ ਵੀ ਪਹਿਲੀ ਵਾਰ ਸੁਣ ਰਿਹਾ ਕਿ ਇਹ ਕਿੱਦਾਂ ਹੋ ਰਹੀ ਹੈ ਸਾਰੀ। ਸੋ ਡੈਫੀਨਿਟਲੀ ਹੋਵੇ, ਡਾਕੂਮੈਂਟ ਸਾਰਾ ਕੁਝ ਅਪਰੂਵਡ ਹੋਵੇ, ਵੀਜ਼ਾ ਅਪਰੂਵਡ ਹੋਵੇ, ਬੱਚੇ ਨੇ ਟਿਕਟ ਵੀ ਕਰਾ ਲਈ ਹੋਵੇ ਤੇ ਐਟ ਅ ਟਾਈਮ ਡਾਕੂਮੈਂਟ ਇਸ ਇਨਵੈਲਿਡ, ਉਹ ਮਤਲਬ ਵੀ ਬੰਦੇ ਨੂੰ ਸਮਝ ਨਹੀਂ ਲੱਗਦੀ ਵੀ ਹੁਣ ਕਰੀਏ ਕੀ ਅਸੀਂ। ਜੀ ਜੀ, ਉਹ ਐਕਚੁਅਲੀ ਗੱਲ ਤੇ ਹੈ ਨਾ ਕਿ ਕੋਰੋਨਾ ਵਾਇਰਸ ਦੀ ਇੱਕ ਸੈਂਸਿਟਿਵਿਟੀ ਹੈ
ਕਿਉਂਕਿ ਕੋਰੋਨਾ ਵਾਇਰਸ ਕਰਕੇ ਮੈਡੀਕਲ ਮੈਡੀਕਲ ਰੀਜ਼ਨ ਕਰਕੇ ਤੁਹਾਨੂੰ ਕੁਆਰੰਟਾਈਨ ਪਲਾਨ ਚਾਹੀਦਾ, ਹੋਟਲ ਰਿਜ਼ਰਵੇਸ਼ਨ ਵਗੈਰਾ ਵਗੈਰਾ ਸਾਰੀ, ਕੋਵਿਡ ਰਿਪੋਰਟ ਅਪਲੋਡ ਵਗੈਰਾ। ਸਰ ਇੱਕ ਹੋਰ ਗੱਲ ਆ, ਹਾਂਜੀ ਚਲੋ ਮੇਰਾ ਚਲੋ ਮੈਂ ਕੁਆਰੰਟਾਈਨ ਪਲਾਨ ਨਹੀਂ ਬੁੱਕ ਕੀਤਾ ਕੁਛ ਵੀ, ਪਰ ਜਿਹੜੇ ਸਟੂਡੈਂਟਸ ਏਅਰਪੋਰਟ ਤੋਂ ਮੁੜੇ ਆ, ਮੈਂ 150 ਉਹਨਾਂ ਦੀ ਗਿਣਤੀ ਸੀਗੀ ਜਿੰਨਾ ਕੁ ਮੈਨੂੰ ਆਪਦੇ ਏਜੰਟ ਤੋਂ ਪਤਾ ਲੱਗਿਆ ਜਾਂ ਮੇਰੇ ਫਰੈਂਡਸ ਤੋਂ ਪਤਾ ਲੱਗਿਆ, ਉਹ ਕਹਿੰਦੇ ਜਿਹੜੇ ਸਟੂਡੈਂਟ ਉੱਥੋਂ ਮੁੜੇ ਆ ਉਹ ਮਤਲਬ ਉਹਨਾਂ ਦੀ ਹੋਟਲ ਬੁਕਿੰਗ ਡਨ ਸੀ, ਕਿਉਂਕਿ ਹੋਟਲ ਬੁਕਿੰਗ ਉਹਨਾਂ ਨੇ ਪਹਿਲਾਂ ਹੀ ਰੂਲ ਬਣਾਇਆ ਹੋਇਆ ਵੀ ਇੱਕ ਵਾਰ ਤੁਸੀਂ ਬੁੱਕ ਕਰ ਲਿਆ ਨੋਨ ਰੀਫੰਡੇਬਲ ਆ, ਹੋਟਲ ਬੁਕਿੰਗ ਡਨ ਸੀ, ਟਿਕਟ ਡਨ ਸੀ, ਉਹਨਾਂ ਦਾ ਗਾਂਹ ਵਾਲਾ 14 ਦਿਨ ਦਾ ਕੁਆਰੰਟਾਈਨ ਪਲਾਨ ਡਨ ਸੀ ਤੇ ਉਹ ਸਾਰਾ ਮਤਲਬ ਗਿਆ। ਦਿਸ ਇਜ਼ ਵੈਰੀ ਅਨਫੋਰਚੁਨੇਟ ਤੇ ਬਹੁਤ ਹੀ ਇਰਰਿਸਪੋਨਸਿਬਲ ਹੈ ਅਗਰ ਕਿਸੇ ਦਾ ਅਣਗਹਿਲੀ ਕਰਕੇ ਕਿਸੇ ਨੂੰ ਕੋਈ ਕਮਿਊਨੀਕੇਸ਼ਨ ਅਪਰੋਚ ਨਹੀਂ ਮਿਲੀ ਪਹਿਲਾਂ ਤੇ, ਮਤਲਬ ਦਿਸ ਇਜ਼ ਵੈਰੀ ਅ ਬਿਗ ਡਿਜ਼ਾਸਟਰ। ਇਹਦੇ ਬਾਰੇ ਜ਼ਰੂਰ ਕੋਈ ਨਾ ਕੋਈ ਰਿਫੰਡ ਕਰਨਾ ਚਾਹੀਦਾ ਕਿ ਵੀ ਮਤਲਬ ਅਪਲਾਈ ਕਰਨਾ ਚਾਹੀਦਾ ਐਜ਼ ਅ ਗਰੁੱਪ ਬਣਾ ਕੇ। ਬਾਕੀ ਦੇਖੋ ਅੱਜ ਕੱਲ੍ਹ ਜਿਹੜਾ ਕੋਵਿਡ ਚੱਲ ਰਿਹਾ, ਅੱਜ ਕੱਲ੍ਹ ਕੋਈ ਕਿਸੇ ਨੂੰ ਕੋਈ ਜਵਾਬਦੇਹ ਹੈ ਹੀ ਨਹੀਂ ਹੈ, ਕੋਈ ਨਾ ਕੋਈ ਐਮਬੈਸੀ ਵਾਲੇ ਕੋਈ ਸੁਣ ਰਹੇ ਹੈ, ਨਾ ਮੈਡੀਕਲ ਵਾਲੇ ਸੁਣ ਰਹੇ, ਨਾ VFS ਸੁਣ ਰਹੇ, ਸਾਰੀ ਆਪਣੀ ਆਪਣੀ ਬੰਸੀ ਵਜਾ ਰਹੇ। ਸੋ ਬੈਟਰ ਹੈ ਕਿ ਮੇਰੇ ਖਿਆਲ ਤੁਸੀਂ ਉਹ ਜਿਹੜਾ ਕੋਰੀਅਰ ਵਾਲਾ ਸਿਸਟਮ ਕਰ ਲਓ, ਤੁਹਾਡੀ ਫਲਾਈਟ ਓਕੇ ਕਰੋ ਜੀ ਸਰ। ਕਦੋਂ ਫਲਾਈਟ ਬੁੱਕ ਕੀਤੀ ਆ? 15th ਆਫ ਮੇ ਦੀ, 15 ਮਈ ਹਾਲੀ ਹੈ, ਮਤਲਬ ਹੈ ਠੀਕ ਹੈ, ਯੂ ਗਾਟ ਅਬਾਊਟ 3 ਪਲੱਸ ਵੀਕਸ, 3 ਪਲੱਸ ਵੀਕਸ। ਇਹ ਕੋਰੀਅਰ ਕਰਕੇ ਦੇਖ ਲਓ, ਆਈ ਐਮ ਸ਼ੋਰ ਕਿ ਪ੍ਰੀਟੀ ਮੱਚ ਕੁਛ ਨਾ ਕੁਛ ਹਲਚਲ ਹੋ ਜਾਏਗੀ। ਬਾਕੀ ਜਿਹੜੇ ਡਾਕਟਰ ਹੈ ਜਿੱਥੋਂ ਤੁਸੀਂ ਉਹ ਪੈਨਲ ਫਿਜ਼ੀਸ਼ੀਅਨ ਜਿੱਥੋਂ ਮੈਡੀਕਲ ਕਰਾਇਆ, ਉਹਨਾਂ ਤੋਂ ਇੱਕ ਵਾਰ ਦੁਬਾਰਾ ਚੈੱਕ ਕਰਵਾ ਲਓ ਕਿ ਵੀ ਉਹਨਾਂ ਨੇ ਬਾਕੀ ਉਸ ਚੀਜ਼ ਨੂੰ ਟਰਾਂਸਮਿਟ ਕਰਤਾ ਹੈ ਜਿਹੜਾ ਭੇਜਦਾ ਹੈ। ਕਈ ਵਾਰ ਉਹ ਸੋਫਟਵੇਅਰ ਉਹ ਸਰ ਮੈਂ ਕੱਲ ਦਾ ਟ੍ਰਾਈ ਕਰ ਰਿਹਾ, ਉਹਨਾਂ ਨੂੰ ਕਾਲ ਕਰਦਾ, ਕੱਲ ਦੀ ਚੱਕਣਦੇ ਹੁਣ ਮੈਂ ਇਸ ਬਾਤ ਉਹਨਾਂ ਨੇ ਕਾਲ ਕਰਨ ਦੀ ਸੋਚ ਰਿਹਾ ਸੀਗਾ। ਜਿਹੜੇ ਦੋ ਮਹੀਨੇ ਵੀ ਹੋ ਗਏ ਉਹਨਾਂ ਨੂੰ ਮੈਡੀਕਲ ਕੀਤੇ, ਉਹ ਹਾਲੇ ਵੀ ਉਹਨਾਂ ਦੇ ਜਿਹੜੇ GCQ ਵਿੱਚ ਮੈਡੀਕਲ ਰਿਜ਼ਲਟ ਸ਼ੋਅ ਨਹੀਂ ਕਰ ਰਿਹਾ, ਵਿਚ ਇਜ਼ ਵੈਰੀ ਕਨਫਿਊਜ਼ਿੰਗ ਐਂਡ ਫਰਸਟ੍ਰੇਟਿੰਗ ਕਿ ਕਿਉਂ ਨਹੀਂ ਸ਼ੋਅ ਕਰ ਰਿਹਾ। ਸੋ ਬਾਰ ਬਾਰ ਉਹਨਾਂ ਨੂੰ ਅਸੀਂ ਰਿਮਾਇੰਡ ਕਰਦੇ ਹਾਂ, ਅਤੇ ਕਈ ਵਾਰ ਉਹਨਾਂ ਨੇ ਇੱਕ ਚਿੱਠੀ ਵੀ ਮੈਨੂੰ ਪਾਈ ਇੱਕ ਕੇਸ ਦੇ ਬਾਰੇ, ਮੈਨੂੰ ਪਤਾ ਲੱਗਿਆ ਕਿ ਮੈਡੀਕਲ ਆਲਰੇਡੀ ਹੋ ਚੁੱਕਿਆ, ਮੈਡੀਕਲ ਵਾਜ ਅਨਐਕਸਪਾਇਰਡ, ਅਤੇ ਫਿਰ ਵੀ ਉਹ ਸਾਨੂੰ ਬਾਰ ਬਾਰ ਕਹੀ ਜਾ ਰਹੇ ਮੈਡੀਕਲ ਕਰਾਓ। ਡੈਟ ਮੀਨਸ ਕਿ ਪਹਿਲਾਂ ਜਿਹੜੀ ਮੈਡੀਕਲ ਰਿਪੋਰਟ ਹੈ ਉਹ ਟਰਾਂਸਮਿਟ ਪਹੁੰਚੀ ਨਹੀਂ ਸੀ, ਦੁਬਾਰਾ ਮੈਡੀਕਲ ਕਰਾਉਣਾ ਪਿਆ। ਸੋ ਯੂ ਨੋ ਦਿਸ ਇਜ਼ ਵੈਰੀ ਡਿਪਰੈਸਿੰਗ ਐਂਡ ਫਰਸਟ੍ਰੇਟਿੰਗ। ਸੋ ਤੁਹਾਡੀ ਫਲਾਈਟ ਹੈ, ਤੁਹਾਡਾ ਨੁਕਸਾਨ ਨਾ ਹੋ ਜਾਏ, ਇਸ ਕਰਕੇ ਮੈਡੀਕਲ ਤੋਂ ਵੀ ਮੈਡੀਕਲ ਡਾਕਟਰ ਤੋਂ ਵੀ ਕਨਫਰਮੇਸ਼ਨ ਲੈ ਲਓ ਕਿ ਬਈ ਭਾਈ ਤੁਸੀਂ ਭੇਜਤਾ, ਅਗਰ ਜੇ ਕੁਛ ਹੈ ਆਪਣਾ ਸਕਰੀਨਸ਼ਾਟ ਪ੍ਰਿੰਟ ਕਰਕੇ ਦੇ ਦਿਓ, ਸਕਰੀਨਸ਼ਾਟ ਕੁਛ ਹੋਏਗਾ ਕੁਛ ਤਾਂ ਉਹ ਪ੍ਰਿੰਟ ਕਰਕੇ ਦੇ ਗਾਂ, ਤੁਸੀਂ ਪ੍ਰਿੰਟ ਕਰਕੇ ਅੱਜ ਹੀ ਉਹਨਾਂ ਨੂੰ ਕੋਰੀਅਰ ਕਰ ਦਿਓ, ਅਤੇ ਅਗਰ ਜੇ ਕੋਰੀਅਰ ਕਰਨ ਦੇ ਬਾਅਦ ਵੀ ਕੋਈ ਉਹਨਾਂ ਦੀ ਕੋਈ ਕੋਈ ਰਿਸਪੋਂਸ ਨਹੀਂ ਹੋਇਆ ਤਾਂ ਫਿਰ ਕੰਮ ਖਰਾਬ। ਫਿਰ ਮਤਲਬ ਸਰ ਫਿਰ ਇਹਦੇ ਵਿੱਚ ਕੀ ਕਰ ਸਕਦੇ ਹਾਂ? ਫਿਰ ਤੇ ਅਗਰ ਮੈਂ ਤੁਹਾਡੀ ਜਗ੍ਹਾ ਤੇ ਮੈਂ ਤੇ ਹਾਈ ਕਮਿਸ਼ਨ ਦੇ ਗੇਟ ਦੇ ਮੂਹਰੇ ਪਹੁੰਚਾਂਗਾ ਵੀ ਮੈਂ ਤੇ ਇੱਥੇ ਪਹੁੰਚਾ ਜੀ, ਮੇਰਾ ਵੀਜ਼ਾ ਆ, ਦੇਖੋ ਤੁਸੀਂ ਦੇਖ ਲਓ ਕੋਈ ਹੈ ਕੋਈ ਚੈੱਕ ਕਰਨ ਵਾਲਾ, ਕੋਈ ਹੈ ਸੰਤਰੀ, ਕੋਈ ਸੰਤਰੀ ਮੰਤਰੀ ਹੈ ਵਾਲਾ ਦੇਖ ਲਓ ਜੀ, ਕਿਉਂਕਿ ਮੈਂ ਤੇ ਹੁਣ ਏਅਰਪੋਰਟ ਤੋਂ ਖਰਾਬ ਹੋ ਕੇ ਆਵਾਂਗਾ ਇਸ ਤੋਂ ਪਹਿਲਾਂ ਕਿ ਮੈਂ ਇੱਥੇ ਖਰਾਬ ਹੋਵਾਂ। ਜੀ ਸਰ, ਤੇ ਸਰ ਮੰਨ ਲਓ ਜਿਵੇਂ ਮੰਨ ਲਓ ਕਿਸੇ ਦਾ ਵੀਜ਼ਾ ਇਨਵੈਲਿਡ ਹੋ ਜਾਂਦਾ ਵਾ, ਠੀਕ ਹੈ, ਪਹਿਲਾਂ ਵੀ ਹੁੰਦੇ ਹੋਣਗੇ ਪਰ ਕਿਸੇ ਹੋਰ ਰੀਜ਼ਨ ਕਰਕੇ ਹੁੰਦੇ ਹੋਣਗੇ, ਫੇਕ ਡਾਕੂਮੈਂਟਸ ਕੁਛ ਵੀ ਕਰਕੇ, ਹਨਾ, ਤੇ ਉਹ ਬੱਚੋ ਵੈਲਿਡ ਹੋ ਜਾਂਦਾ ਵਾ, ਮਤਲਬ ਇਹ ਪ੍ਰੋਟੋਕਾਲ ਹੈ ਕਿ ਜੇ ਇੱਕ ਵਾਰੀ ਇਨਵੈਲਿਡ ਕਰਤਾ ਤੇ ਹੋ ਹੀ ਨਹੀਂ ਸਕਦਾ ਬੱਚੋ ਵੈਲਿਡ? ਸਰ ਜੀ ਗੱਲ ਪਤਾ, ਜਿਹੜੇ ਤੁਸੀਂ ਅਲਫਾਜ਼ ਯੂਜ਼ ਕਰ ਰਹੇ ਨਾ, ਇਨਵੈਲਿਡ ਕੁਛ ਹੋਰ ਚੀਜ਼ ਹੈ, ਇਨਐਕਟਿਵ ਕੁਛ ਹੋਰ ਚੀਜ਼ ਹੈ। ਜਿਹੜੇ ਸਕਰੀਨਸ਼ਾਟ ਮੈਨੂੰ ਭੇਜਿਆ, ਸ਼ਾਇਦ ਤੁਸੀਂ ਨਜ਼ਰ ਆ ਰਹੇ ਹੋ ਆਪਣੇ ਸਕਰੀਨ 'ਤੇ ਆ ਰਿਹਾ, ਉਹ ਇਨਐਕਟਿਵ ਹੈ ਸਾਰੇ, ਵੀਜ਼ਾ ਇਨਐਕਟਿਵ, ਇਨਵੈਲਿਡ ਨਹੀਂ ਹੈ। ਇਨਵੈਲਿਡ ਦਾ ਮਤਲਬ ਹੁੰਦਾ ਕਿ ਕੈਂਸਲ। ਇਨਵੈਲਿਡ ਸਰ ਉਹਨਾਂ ਨੇ ਜਿਹੜਾ ਡਾਕੂਮੈਂਟ ਸਟੇਟਸ ਹੈ ਨਾ, ਮਤਲਬ ਜਿਹੜਾ ਆਪਣਾ ਸਟicker ਹੁੰਦਾ ਵਾ, ਕਾਊਂਟਰਫੋਇਲ ਇਸ ਇਨਵੈਲਿਡ ਲਿਖਿਆ, ਉਹਨਾਂ ਨੇ ਵੀਜ਼ਾ ਇਸ ਇਨਵੈਲਿਡ ਨਹੀਂ ਲਿਖਿਆ, ਉੱਥੇ ਐਂ ਆ ਰਿਹਾ ਵੀਜ਼ਾ ਇਸ ਅਪਰੂਵਡ, ਜਸਟ ਕਾਊਂਟਰਫੋਇਲ ਇਸ ਇਨਵੈਲਿਡ ਲਿਖਿਆ ਉਹਨਾਂ ਨੇ। ਇਹ ਉਹ ਫਿਰ ਗਲਤ ਚਲੋ, ਇਹ ਆ ਪਤਾ ਨਹੀਂ ਕਿਉਂ ਇਸ ਤਰ੍ਹਾਂ ਦਾ, ਇਹ ਕੋਈ ਕਾਨੂੰਨੀ ਵਰਡ ਨਹੀਂ ਹੈ, ਕੋਈ ਇਮੀਗ੍ਰੇਸ਼ਨ ਲਾਅ ਦਾ ਜੋ ਇੱਕ ਇਮੀਗ੍ਰੇਸ਼ਨ ਰੈਫਿਊਜੀ ਪ੍ਰੋਟੈਕਸ਼ਨ ਐਕਟ ਹੈ, ਇਸ ਤਰ੍ਹਾਂ ਦਾ ਕੋਈ ਇਸ ਤਰ੍ਹਾਂ ਦਾ ਇਨਵੈਲਿਡ ਕਰਨਾ, ਮਤਲਬ ਵਿਦਾਊਟ ਈਵਨ ਰੀਜ਼ਨ ਦੇਣਾ, ਇਹ ਮਤਲਬ ਕਿ ਬਹੁਤ ਹੀ ਡੇਂਜਰਸ ਪ੍ਰੈਸੀਡੈਂਟ ਹੈ ਅਗਰ ਜੇ ਹੋ ਰਿਹਾ ਇਸ ਤਰ੍ਹਾਂ। ਸੋ ਅਗਰ ਤਾਂ ਇਨਵੈਲਿਡ ਹੈ, ਅਗਰ ਮੈਡੀਕਲ ਰੀਜ਼ਨ ਕਰਕੇ ਇਨਵੈਲਿਡ ਹੈ, ਤਾਂ ਫਿਰ ਉਹ ਮਤਲਬ ਕਿ ਮੈਡੀਕਲ ਕਰਕੇ ਉਹ ਦੁਬਾਰਾ ਸਟੇਟਸ ਚੇਂਜ ਹੋ ਜਾਣਾ ਚਾਹੀਦਾ। ਸੋ ਇਸ ਕਰਕੇ ਜੋ ਆਪਣਾ ਇਹ ਇਨਫੋਰਮੇਸ਼ਨ ਜੋ ਹੈ ਤੁਹਾਡੇ ਕੋਲ, ਜਿਹੜੀ ਮੈਡੀਕਲ ਵਾਲੀ ਹੈ, ਕੋਰੀਅਰ ਕਰਕੇ ਦੇਖ ਲਓ। ਅਗਰ ਉਹ ਵੀ ਅਗਰ ਇੱਕ ਹਫ਼ਤੇ ਤੱਕ ਜਵਾਬ ਨਹੀਂ ਆਉਂਦਾ, ਆਮ ਜਸ ਗਿਵਿੰਗ ਅਬਾਊਟ 7 ਡੇਜ਼, ਅਗਰ 7 ਵਰਕਿੰਗ ਡੇਜ਼ ਜਵਾਬ ਨਹੀਂ ਆਉਂਦਾ, ਤਾਂ ਆਪਣਾ ਪੰਜਾਬ ਤੋਂ ਟ੍ਰੇਨ ਲੈ ਕੇ ਜੀ ਦਿੱਲੀ ਹਾਈ ਕਮਿਸ਼ਨ ਪਹੁੰਚ ਜਾਓ। ਆਈ ਮੀਨ ਆਈ ਡੋਂਟ ਰੈਕਮੈਂਡ ਦੈਟ ਐਂਡ ਈਵਨ ਦੇ ਡੋਂਟ ਸੇ ਕਿ ਯੂ ਸ਼ੁਡ ਗੋ, ਕਿਉਂਕਿ ਅਪੁਆਇੰਟਮੈਂਟ ਦੇ ਬਿਨਾਂ ਕੋਈ ਗੱਲ ਨਹੀਂ ਕਰਦੇ। ਅੱਜ ਕੱਲ੍ਹ ਕੋਰੋਨਾ ਵਾਇਰਸ ਚੱਲ ਰਿਹਾ, ਦਿੱਲੀ ਉੱਦਾਂ ਹੀ ਲੋਕਡਾਊਨ ਲੱਗਿਆ ਹੋਇਆ, ਪਰ ਬੰਦੇ ਕੋਲ ਕੋਈ ਆਪਸ਼ਨ ਹੀ ਨਾ ਬਚੇ ਐਟ ਦ ਐਂਡ, ਫਿਰ ਕੀ ਕਰ ਸਕਦਾ ਬੰਦਾ? ਇੰਨਾ ਕੋਰੋਨਾ ਵਾਇਰਸ ਨਾਲ ਬੰਦੇ ਨੇ ਨਹੀਂ ਮਰਨਾ,
ਨਾ ਜਿੰਨਾ ਇਹਨਾਂ ਚੀਜ਼ਾਂ ਨਾਲ ਬੰਦਾ ਮਰਦਾ ਵਾ, ਕਿਉਂਕਿ ਜੀ ਕੋਵਿਡ ਦਾ ਫਿਰ ਵੀ ਪੋਸੀਬਿਲਿਟੀ ਆ ਵੀ ਹੋਊਗਾ ਜਾਂ ਨਹੀਂ ਹੋਊਗਾ, ਪਰ ਇਹ ਚੀਜ਼ ਤਾਂ ਹੁਣ ਸ਼ੋਰ ਆ ਵੀ ਹੋ ਹੀ ਚੁੱਕੀ ਹੈ। ਜੀ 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 ਇੱਕ ਤੁਸੀਂ ਉੱਥੇ ਆਪਣਾ ਆਪਣਾ ਚੰਡੀਗੜ੍ਹ ਕੌਂਸਲੇਟ ਹੈ ਉਹ ਉਹਨਾਂ ਨੂੰ ਵੀ ਕਰਕੇ ਦੇਖ ਲਓ, ਸ਼ਾਇਦ ਮੈਨੂੰ ਨਹੀਂ ਪਤਾ ਕਿ ਚੰਡੀਗੜ੍ਹ ਵਾਲੇ ਕਿੰਨੇ ਐਕਟਿਵ ਹੈ ਇਸ ਗੱਲ ਨੂੰ ਕਰ ਸਕਦੇ ਹੈ ਕਿ ਨਹੀਂ ਹੈ, ਲੇਕਿਨ ਅਲਟੀਮੇਟਲੀ ਅਗਰ ਜੇ ਗੱਲ ਨਹੀਂ ਬਣੀ ਤਾਂ ਫਿਰ ਦਿੱਲੀ ਜਾ ਕੇ ਉੱਥੇ ਧਰਨਾ ਦੇਣਾ ਹੀ ਪਏਗਾ। ਦਿੱਲੀ ਜਾ ਕੇ ਕਰਨਾ ਪਏਗਾ। ਆਈ ਹੈਵ ਲੁੱਕ ਆਈ ਹੈਵ ਨੋ ਅਦਰ ਵਰਡਸ ਆਈ ਹੈਵ ਨੋ ਤੇ ਅਦਰ ਸਰ ਵਰਡਸ ਇੱਕ ਟੂ ਦਿਸ। ਜਿਵੇਂ ਆਪਾਂ ਜੇ ਜਿਵੇਂ ਇਮੀਗ੍ਰੇਸ਼ਨ ਲਾਇਰਸ ਵਗੈਰਾ ਹੁੰਦੇ ਆ ਜਾਂ ਕੁਝ ਵੀ, ਉਹ ਮਤਲਬ ਉਹਦੇ ਥਰੂ ਕੋਈ ਵੇ ਆਊਟ ਹੈ? ਨਹੀਂ ਇਮੀਗ੍ਰੇਸ਼ਨ ਲਾਇਰ ਕੁਛ ਨਹੀਂ ਕਰ ਸਕਦਾ ਇਸ ਵਕਤ, ਅਗਰ ਜੇ ਮੇਰਾ ਕੋਈ ਕਲਾਇੰਟ ਹੁੰਦਾ, ਫਰਕ ਇਹ ਹੈ ਕਿ ਅਗਰ ਜੇ ਮੇਰਾ ਕਲਾਇੰਟ ਹੁੰਦਾ ਕੋਈ ਤੇ ਮੈਂ ਡਾਇਰੈਕਟਲੀ ਆਪਣੇ ਅਥਾਰਟੀ ਤੋਂ ਚਿੱਠੀ ਲਿਖ ਸਕਦਾ ਸੀ ਉਹਨਾਂ ਨੂੰ ਇਹੀ ਦਿਸ ਇਜ਼ ਓਨਲੀ ਇਟ ਇਜ਼, ਪਰ ਅਗਰ ਜੇ ਤੁਸੀਂ ਆਪਣਾ ਵੀਜ਼ਾ ਆਪਣੇ ਆਪ ਅਪਲਾਈ ਕੀਤਾ ਜਾਂ ਕੋਈ ਹੋਰ ਕੋਈ ਤੁਹਾਡਾ ਕੋਈ ਰਿਪ੍ਰੈਜੈਂਟੇਟਿਵ ਨਹੀਂ ਹੈ, ਫਿਰ ਤੁਸੀਂ ਆਪਣਾ ਆਪਣਾ ਸਾਰੀ ਰਿਸਪੋਂਸਿਬਿਲਟੀ ਆਪਣੇ ਹੱਥੋਂ ਤੁਸੀਂ ਆਪਣਾ ਕਰਨਾ ਹੈ, ਤੁਸੀਂ ਮਤਲਬ ਕੋਈ ਤੁਸੀਂ ਕਿਸੇ ਤੋਂ ਸੱਟ ਨਹੀਂ ਸਕਦੇ। ਤੋ ਬਾਕੀ ਬਾਕੀ ਥਰਡ ਪਾਰਟੀ ਜਿਸ ਤਰ੍ਹਾਂ ਕੋਈ ਇਮੀਗ੍ਰੇਸ਼ਨ ਲਾਇਰ ਤੁਸੀਂ ਅਗਰ ਡੀਲ ਕਰੋਗੇ ਹਾਇਰ ਕਰੋਗੇ, ਇਟ ਹੈਜ਼ ਨੋ ਵੈਲਿਊ ਰਾਈਟ ਨਾਓ, ਉਹ ਕਰਨ ਦੀ ਲੋੜ ਹੀ ਨਹੀਂ, ਕਿਉਂਕਿ ਜਿੰਨਾ ਕੰਮ ਤੁਸੀਂ ਅੱਜ ਔਨ ਦਾ ਸਪੋਟ ਗਰਾਊਂਡ ਤੇ ਕਰ ਸਕਦੇ ਹੋ ਉਹ ਬਾਹਰ ਵਾਲਾ ਲਾਇਰ ਵੀ ਕਰ ਨਹੀਂ ਸਕਦਾ। ਆਵਾਜ਼ ਕੱਟ ਰਹੀ ਹੈ ਅਰਮਨਦੀਪ, ਆਵਾਜ਼ ਆ ਰਹੀ? ਜੀ ਸਰ, ਮੈਂ ਕਿਨਾਂ ਸਾਰੇ ਡਾਕੂਮੈਂਟ ਅਟੈਚ ਕਰਕੇ ਵਟ ਆਈ ਕੈਨ ਡੂ ਇਜ਼ ਆਈ ਕੈਨ ਜਸਟ ਕੋਰੀਅਰ ਥੈਮ, ਰਾਈਟ? ਜੀ ਜੀ ਕੋਰੀਅਰ ਕਰੋ, ਜੇਕਰ ਹਫਤੇ ਤੱਕ ਅਗਰ ਜਵਾਬ ਨਹੀਂ ਆਉਂਦਾ ਤੇ ਫਿਰ ਯੂ نو ਆਈ ਐਮ ਸੌਰੀ ਟੂ ਸੇ ਆਈ ਹੈਵ ਨੋ ਵਰਡਸ, ਕਿ ਮੈਂ ਨਹੀਂ ਕਹਿਣਾ ਚਾਹੁੰਦਾ ਕਿ ਧਰਨਾ ਲਾਈਏ ਕਿਸੇ ਤਰ੍ਹਾਂ, ਪਰ ਲੇਕਿਨ ਉਹਨਾਂ ਦੀ ਵਿੰਡੋ ਤੇ ਜਾ ਕੇ ਆਪਣੀ ਸ਼ਕਲ ਦਿਖਾਉਣੀ ਜ਼ਰੂਰੀ ਹੈ ਕਿ ਭਾਈ ਮੈਂ ਉਹੀ ਹਾਂ ਜਿਹਨਾਂ ਨੂੰ ਵੀਜ਼ਾ ਮਿਲਿਆ ਤੁਸੀਂ ਦਿੱਤਾ ਹੈ, ਤੇ ਦੱਸ ਦਿਓ ਮੈਨੂੰ ਦਿਓ ਕਿ ਭਾਈ ਮੈਂ ਟੈਕਸੀ ਲੈ ਕੇ ਜਾਵਾਂ ਇੰਦਰਾ ਗਾਂਧੀ ਏਅਰਪੋਰਟ ਕਿ ਨਹੀਂ। ਜੀ ਸਰ, ਹੁਣ ਲਾਸਟ ਆਪਸ਼ਨ ਆਈ ਹੈ ਇਹ। ਜੀ ਜੀ ਸਰ, ਠੀਕ ਹੈ, ਥੈਂਕ ਯੂ ਵੈਰੀ ਮੱਚ ਅਰਮਨਦੀਪ, ਐਂਡ ਆਈ ਹੋਪ ਟੂ ਹੀਅਰ ਬੈਕ ਫਰੋਮ ਯੂ ਸੂਨ। ਠੀਕ ਹੈ ਸਰ, ਜੇ ਕੋਈ ਜਵਾਬ ਹੈ ਮੈਂ ਤੁਹਾਨੂੰ ਆਈ ਵਿਲ ਟੈਕਸਟ ਯੂ ਡੈਫੀਨਿਟਲੀ। ਥੈਂਕ ਯੂ, ਟੇਕ ਕੇਅਰ। ਠੀਕ ਹੈ ਸਰ, ਥੈਂਕ ਯੂ, ਬਾਏ।